ਸੋ ਗਾਈਜ਼ ਅਸੀਂ ਜਾ ਰਹੇ ਸੀ ਮੱਛੀ ਫਾਰਮ 'ਤੇ, ਸੋ ਇੱਧਰ ਭਾਈ ਗੁਰਪ੍ਰੀਤ ਚਲੋ ਜੀ ਕਿੱਧਰ ਆ, ਇੱਧਰ ਹੀ ਕਿੱਧਰ ਭਾਵੇਂ ਐਂ ਕੱਢ ਦਾ ਅੱਗੋਂ ਉਹ ਖੰਭੇ ਕੋਲ ਮੋੜ ਦਾ। सो गाइज असी लै रही है बाई तो कुंडी, डोर भी दे दो बाई जी। सो आ कुंडी लै चुके हैं बाई जी तो। फार्म तेरा आपका? अपना ए सब रेंट ते आ, पहले तो तीन ही हिस्से सके, ते एक हिस्सेदार साडी दी डेथ हो गई, हुण दो हिस्से रह गए उहदे च। सो गाइज आपां पहुंचण वाले आ फार्म ते। सो अज संडे सीगा, असी चर्च गए सीगे, सो पास्टर जी ते बाई गुरप्रीत कहिंदे मच्छी खानी आ। सो मैं आख्या जरूर कोई गल नहीं, जे मच्छी लगती हुई तां आपां जरूर तुहानूं मच्छी खवावांगे। सो फार्म ते पहुँच के गाइस तुहानूं आपां गल्लबात करदे आ। सो गाइस जमा फार्म ते आपां पहुँचण वाले आ। सो तुहानूं दिखाउंदे आ आपां मच्छी कितना आपां फड़दे आ। सो आटा आपां पास्टर जी दे घरों ही लै लिया सीगा, जिस दे विच आपां गाइस जे आपां मच्छी फड़नी होवे तां उहदे विच थोड़ा जिहा हल्दी ला देवे, फिर मच्छी जरूर जरूर होंदी आ। सो गाइस आपां पहुंच चुके आ फार्म ते। सो आपां इधरले नाल दे बंदे तो लै ली आ डोरी, सो आपां फिशिंग करन लगे आ। सो आपां तुहानूं सारा आपां व्यू दिखावांगे कि आपां किद्दां फिशिंग करदे आ। सो गाइस मिलदे आ फिशिंग दे टाइम। सो गाइस मच्छी फड़ने लगे सके, सो आप तुहानूं सारा व्यू दिखाउंदे आ मच्छी फड़दे दा। सो भाई गुरप्रीत मच्छी पाउण लई कुंडी सिटी भी आ, सो देखदे आ मच्छी लगदी है कि नहीं। सो गाइज मच्छी फड़न आए सके, मच्छी फड़ी नहीं गई, सो हुण चलदे आं आपां घरे। सो गाइज आपां मच्छी फड़न गए, मच्छी तां लगी नहीं गई क्योंकि सियालां दे विच मच्छी नहीं लगदी गी। सियालां दे विच गाइज ओह मच्छी नूं फीड पाउणी भी बंद कर दईदी आ, तां करके मच्छी नहीं लगती गई। सो टक्कर ही गई। सो बाई होनी आई सी। सो गाइज मच्छी फड़न गए सके, सो मच्छी नहीं फड़ी गई। सो हुण माता नूं कुछ खाने लई कहा सीगा कि खाने लई बना के देवे, सो माता ने रोटी तो नहीं बना के दिती। सो हुण माता कहिंदी खिचड़ी बना दिंदी आ, सो माता ने खिचड़ी बनानी शुरू कर दिती आ। सो आ तुसीं देख सकदे हो माता किन्ना टाइम लगता खिचड़ी से। गाइस सुबह की रोटी एक ही खाधी है। सो चर्च गए थे तो उत्थे एक वीरा सीगा गुरप्रीत बाई जी जलालियाने तो, जलालियाने अपने नाल दा पिंड आ। सो बाई जी कहिंदे कि मच्छी खानी सी, तो फिर अजी टक्कर मारन चल गए। सो कोई भी मच्छी नहीं लगी। सो हुण ना तुसीं देख सकदे हो गाइस, सो गाइस अजे टाइम लगता थोड़ा जहा, कोई गल नहीं माता भुख बहुत ज़्यादा लगी पई है, तू पा दे जिवें भी हैगी। सो गाइस इहदे विच आपां पा के खावांगे। सो फ्रेंड्स आ खिचड़ी आपां पा ली आ, सो हुण खावांगे। सो अपना पीसी है गाइस, उहदे ते आपां एडिटिंग करी दी आ। सो आ अपना बैडरूम आ गाइस, आ तुसीं देख सकदे हो गाइस। सो गाइज आप खा रहे हैं खिचड़ी। टेस्ट बहुत ही ज़्यादा घंट गई, इस दही पा के खा रहे हैं खिचड़ी लई आप खा। सो हुण आप जावांगे ढीमाली पिंड घर वाले नूं लैण, वो कपड़े धोण वास्ते गई भी है गाइज। वो मैनू कह रही सी कि आप साडा मनो वरदा नहीं गा कि कपड़े धोने आ।
ਸਰਦੀਆਂ ਵਾਲੇ। ਸੋ ਭੈਣ ਨੂੰ ਕਿਹਾ ਸੀਗਾ ਕਿ ਤੂੰ ਇੱਥੇ ਆ ਜਾ, ਅਤੇ ਉਹ ਭਾਣਜੀ ਨੇ ਜਾਣਾ ਸੀਗਾ ਅੱਜ ਪਟਿਆਲੇ ਖੇਡਣ, ਅਤੇ ਤਾਂ ਕਰਕੇ ਉਹ ਤਾਂ ਨਹੀਂ ਆਈ। ਅਤੇ ਅਸੀਂ ਫਿਰ ਗੰਢਲੀ ਬੰਨ ਕੇ ਉਹਨੇ ਤੋਰਤਾ ਵਾਈਫ ਨੂੰ, ਅਤੇ ਉਹ ਉੱਥੇ ਕੱਪੜੇ ਧੋ ਕੇ ਸਰਦੀਆਂ ਵਾਲੇ, ਅਤੇ ਉਹਨੂੰ ਅਸੀਂ ਲੈ ਕੇ ਆਊਂਗਾ ਮੈਂ। ਸੋ ਗਾਈਸ, 3 ਵਜੇ ਦਾ ਟਾਈਮ ਆ, ਸੋ ਚੱਲਦੇ ਹਾਂ ਆਪਾਂ ਢੀਮਾ ਵਾਲੀ ਪਿੰਡ, ਫਿਰ ਲੈ ਆਈਏ ਆਪਣੇ ਜਵਾਕਾਂ ਜਲਿਆਂ ਨੂੰ। ਸੋ ਮਿਲਦੇ ਹਾਂ ਗਾਈਸ ਢੀਮਾ ਵਾਲੀ ਪਿੰਡ। ਚਲੋ ਗਾਈਸ, ਫਿਰ ਮਿਲਦੇ ਹਾਂ ਢੀਮਾ ਵਾਲੀ ਪਿੰਡ। ਸੋ ਮਿਲਾਉਂਦੇ ਹਾਂ ਤੁਹਾਨੂੰ ਭਾਣਜੇ ਭਾਣਜੀਆਂ ਨਾਲ। ਸੱਚ ਅੱਜ ਭਾਣਜੀ ਤਾਂ ਅੱਜ ਹੋਣੀ ਨਹੀਂ, ਉਹ ਤਾਂ ਪਟਿਆਲੇ ਖੇਡਣ ਗਈ ਹੈ ਵਿਚਾਰੀ। ਸੋ ਗਾਈਸ ਮਿਲਦੇ ਹਾਂ ਫਿਰ ਢੀਮਾ ਵਾਲੀ ਪਿੰਡ। ਹਾਂ ਗਾਈਜ਼, ਇੱਧਰ ਸਿਸਟਰਾਂ ਖੜੀਆਂ ਵਾ, ਸਿਸਟਰਾਂ ਖੜੀਆਂ ਵਾ। ਸੋ ਗਾਈਜ਼ ਢੀਮਾ ਵਾਲੀ ਜਾ ਰਹੇ ਹਾਂ, ਮੋਟਰਸਾਈਕਲ ਸਟਾਰਟ ਖੜਾ ਵਾ। ਹਾਂਜੀ ਦੋਸਤੋ, ਭੈਣ ਦੇ ਪਿੰਡ ਆ ਚੁੱਕੇ ਹਾਂ। ਸੋ ਇੱਥੇ ਵਾਈਫਾਈ ਵੀ ਸੀ ਕੱਪੜੇ ਧੋਣ ਵਾਸਤੇ, ਸੋ ਇੱਥੇ ਬੈਠੇ ਸੀਗੇ, ਚਾਹ ਪਾਣੀ ਪੀਤਾ ਸੀਗਾ। ਸੋ ਹੁਣ ਆਪਾਂ ਪਿੰਡ ਜਾਂਦੇ ਹਾਂ, ਬਸ 10-15 ਮਿੰਟਾਂ ਤੱਕ ਆਪਾਂ ਪਿੰਡ ਜਾ ਕੇ ਵਲੋਗ ਦੀ ਸਮਾਪਤੀ ਕਰਾਂਗੇ। ਸੋ ਅੱਗੇ ਅੱਗੇ ਕੀ ਬਣਦਾ ਆਪਾਂ ਸਾਰਾ ਤੁਹਾਨੂੰ ਅਸੀਂ ਵਿਊ ਦਿਖਾਵਾਂਗੇ। ਸੋ ਮਿਲਦੇ ਹਾਂ ਪਿੰਡ ਜਾ ਕੇ। ਸੋ ਗਾਈਜ਼, ਆ ਸਰਦੀਆਂ ਵਾਲੇ ਕੱਪੜੇ ਵਾਈਫ ਨੇ ਧੋ ਲਏ ਆ। ਇੱਧਰ ਸਾਡਾ ਮਨੂ, ਇੱਧਰ ਭਾਣਜਾ, ਇੱਧਰ ਭੈਣ ਬੈਠੀ ਆ, ਸਬਜ਼ੀ ਬਣਾਈ ਜਾਂਦੀ ਆ। ਸੋ ਇੱਧਰ ਸਾਡਾ ਮਨੂ, ਓਏ ਅੱਜ ਭੂਆ ਕੋਲ ਆਇਆ ਜੀ, ਓਏ ਆਹ ਸਾਡਾ ਮਨੂ ਭੂਆ ਕੋਲ ਆਇਆ ਸੀ। ਸੋ ਦਿਖਾਉਂਦੇ ਹਾਂ ਭਾਣਜੇ ਦੇ ਸ਼ੌਂਕ, ਦਿਖਾਉਂਦੇ ਹਾਂ ਗਾਈਜ਼ ਤੁਹਾਨੂੰ। ਸੋ ਭਾਣਜਾ ਕਹਿੰਦਾ ਸੀ ਮੈਂ ਕਬੂਤਰ ਰੱਖਣੇ ਆ, ਪਰ ਕਬੂਤਰ ਨਹੀਂ ਰੱਖਣ ਦਿੱਤੇ ਬਾਈ ਜੀ ਨੇ। ਸੋ ਆਹ ਦੇਖ ਸਕਦੇ ਹੋ ਗਾਈਜ਼, ਮੁਰਗੀਆਂ। ਬਾਈ ਜੀ ਕਹਿੰਦਾ ਮੁਰਗੀਆਂ ਰੱਖ ਲਾ, ਨਾਲੇ ਸਰਦੀਆਂ ਦੇ ਵਿੱਚ ਤੈਨੂੰ ਆਂਡੇ ਮਿਲਿਆ ਕਰਨਗੇ ਇਹਨਾਂ ਤੋਂ। ਸੋ ਆਹ ਵੇਖ ਸਕਦੇ ਹੋ। ਸੋ ਇੱਧਰ ਪਸ਼ੂ ਵੀ ਪਾਈ ਉਹਨਾਂ ਨੇ ਰੱਖਿਆ ਘਰੇ, ਆਹ ਤੁਸੀਂ ਦੇਖ ਸਕਦੇ ਹੋ ਗਾਈਜ਼। ਪਿੰਡ ਢੀਮਾ ਵਾਲੀ, ਆਹ ਭਾਣਜੇ ਦੇ ਸ਼ੌਂਕ ਆ ਗਾਈਜ਼। ਆਹ ਸਾਡਾ ਮਨੂ, ਆਹ ਸਾਡਾ ਮਨੂ ਬਾਹਲਾ ਭੈੜਾ ਕਾਕਾ, ਸੱਚੀ ਬਾਹਲਾ ਭੈੜਾ ਸੀਗਾ। ਹਾਂ ਹੱਸ ਕੇ ਦਿਖਾ ਦੇ ਸਾਰੇ ਗਾਈਜ਼ ਨੂੰ, ਹੱਸ ਕੇ ਦਿਖਾ ਦੇ। ਸੋ ਗਾਈਜ਼ ਆ ਬਾਹਰ ਤੁਸੀਂ ਦੇਖ ਸਕਦੇ ਹੋ ਗਾਈਜ਼, ਆ ਧੂੰਆਂ ਜਿਹਾ 1-2 ਦਿਨ ਹੋ ਗਏ ਕਾਫੀ ਹੋ ਰਿਹਾ ਵਾ, ਕਿਉਂਕਿ ਗਾਈਜ਼ ਆਹ ਝੋਨਾ ਵੱਢ ਰਹੀਆਂ ਮਸ਼ੀਨਾਂ, ਤਾਂ ਕਰਕੇ ਗੈਰ ਜੀ ਕਾਫੀ ਹੋ ਰਹੀ ਆ। ਆਹ ਤੁਸੀਂ ਦੇਖ ਸਕਦੇ ਹੋ। ਸੋ ਨੱਕ ਜਿਹਾ ਵੀ ਮੱਚ ਰਿਹਾ ਇਹਦੇ ਕਰਕੇ, ਅਤੇ ਅੱਖਾਂ ਜੀਆਂ ਦੇ ਵਿੱਚ ਵੀ ਜਲਨ ਹੁੰਦੀ ਹੈ ਗਾਈਜ਼। ਆ ਕਈ ਫਿਰ ਤੁਹਾਨੂੰ ਪਤਾ ਗਾਈਜ਼, ਪਰਾਲੀਆਂ ਪਰੂਲੀਆਂ ਨੂੰ ਵੀ ਅੱਗ ਲੱਗ ਰਹੀ ਹੈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਗਾਈਜ਼, ਬਾਹਰ ਵੀ ਭਾਣਜੇ ਨੇ ਦੇਖੋ ਕਿੰਨੇ ਵਧੀਆ ਲਾਏ ਆ ਬੂਟੇ, ਬਹੁਤ ਹੀ ਵਧੀਆ ਕੰਮ ਕਰਦਾ ਵਾ। ਆਹ ਤੁਸੀਂ ਦੇਖ ਸਕਦੇ ਹੋ ਗਾਈਜ਼ ਢੀਮਾ ਵਾਲੀ ਦੀ ਲੋਕੇਸ਼ਨ, ਆਹ ਭਾਣਜਾ ਖੜਾ ਵਾ। ਸੋ ਬਹੁਤ ਹੀ ਵਧੀਆ। ਸੋ ਬਾਹਰ ਦੇ ਵਿੱਚ ਬਹੁਤ ਹੀ ਵਧੀਆ, ਆਹ ਦੇਖੋ ਗਾਈਜ਼ ਵੱਲ ਚੜ੍ਹਾਈ ਵੀ ਆ, ਅੰਗੂਰਾਂ ਦੀ ਵੱਲ ਚੜ੍ਹਾਈ ਵੀ। ਇੱਧਰ ਵਾਈਫ, ਹਾਂਜੀ ਵਾਈਫ ਜੀ ਕੁਝ ਕਹਿਣਾ ਚਾਹੋਗੇ? ਦੇਖ ਸਕਦੇ ਹੋ ਗਾਈਜ਼ ਆ ਫੁੱਲਾਂ ਦੇ ਬੂਟੇ ਬਹੁਤ ਹੀ ਵਧੀਆ ਬਾਹਰ ਦੇ ਵਿੱਚ। ਗਾਈਜ਼ ਡੈਕੋਰੇਸ਼ਨ ਇੱਦਾਂ ਹੋਣੀ ਚਾਹੀਦੀ ਆ। ਸੋ ਆਹ ਬਾਈ ਜੀ ਦਾ ਘਰ ਆ, ਭੈਣ ਜੀ ਦਾ, ਉੱਪਰ ਪਾਣੀ ਵਾਲੀ ਟੈਂਕੀ ਵੇਖ ਸਕਦੇ ਹੋ ਗਾਈਜ਼, ਆਹ ਸਾਡਾ ਮਨੂ। ਸੋ ਗਾਈਜ਼ ਮਿਲਦੇ ਹਾਂ ਪਿੰਡ ਜਾ ਕੇ। ਸੋ ਪਿੰਡ ਆਪਾਂ ਵਲੋਗ ਦੀ ਸਮਾਪਤੀ ਕਰਾਂਗੇ। ਸੋ ਅੱਗੇ ਅੱਗੇ ਕੀ ਬਣਦਾ ਗਾਈਜ਼ ਆਪਾਂ ਤੁਹਾਨੂੰ ਸਾਰਾ ਹੀ ਦਿਖਾਵਾਂਗੇ ਵਿਊ। ਸੋ ਇੱਧਰ ਵਾਈਫ ਅਤੇ ਭੈਣ ਖੜੀਆਂ ਵਾ, ਤੁਸੀਂ ਦੇਖ ਸਕਦੇ ਹੋ। ਇੱਧਰ ਧੂੰਆਂ ਹੀ ਧੂੰਆਂ ਗਾਈਜ਼। ਹੈਲੋ, ਕਿਵੇਂ ਆ? ਹੈਲੋ ਕਰਦੇ। ਸੋ ਗਾਈਜ਼ ਇੱਧਰ ਭੈਣ ਖੜੀ ਹੈ, ਇੱਧਰ ਵਾਈਫ ਖੜੀ ਹੈ। ਸੋ ਚੱਲਦੇ ਹਾਂ ਪਿੰਡ ਗਾਈਜ਼, ਮਿਲਾਉਂਦੇ ਹਾਂ ਤੁਹਾਨੂੰ ਪਿੰਡ ਵਾਲੀਆਂ ਹਸਤੀਆਂ ਨਾਲ ਵੀ। ਚੱਲ ਸੋ ਗਾਈਜ਼ ਚੱਲ ਰਹੇ ਹਾਂ ਪਿੰਡ। ਆਇਆ ਬੈਗ, ਬੈਗ ਆ ਜਾ। ਸੋ ਗਾਈਜ਼ ਮਿਲਦੇ ਹਾਂ ਪਿੰਡ ਜਾ ਕੇ, ਕੱਢਦੇ। ਸੋ ਗਾਈਜ਼ ਆਪਾਂ ਜਾ ਰਹੇ ਹਾਂ ਹੁਣ ਪਿੰਡ, ਤੁਸੀਂ ਦੇਖ ਸਕਦੇ ਹੋ ਆਹ ਢੀਮਾ ਵਾਲੀ ਆ ਗਾਈਜ਼ ਸਾਰਾ।
ਉਧਰ ਦਾ ਵੀ ਦਿਖਾ ਦੇ। ਸੋ ਆ ਇਧਰ ਕੱਪੜੇ ਵਾਲੀ ਗੰਢਲੀ ਖਾਈ ਸੀ, ਸਿਰਫ ਕੱਪੜੇ ਧੋਣ ਦੇ ਲਈ ਗਈ ਸੀ ਇੱਥੇ। ਬੁੜੀਆਂ ਨੇ ਆਪਦੀ ਮਨਾਉਣੀ ਹੁੰਦੀ ਹੈ ਗਾਈਸ, ਸਿਰਫ ਕੱਪੜੇ ਧੋਣ ਦੇ ਲਈ ਭੈਣ ਕੋਲ ਆਏ ਸੀਗੇ, ਕਹਿੰਦੇ ਆ ਕਿ ਤੂੰ ਗੇੜਿਆਂ 'ਤੇ ਰਹਿੰਦਾ ਵਾ ਅਤੇ ਮੈਂ ਕੱਪੜੇ ਧੋਣੇ ਆ, ਤੂੰ ਮਨੂ ਨੂੰ ਨਹੀਂ ਫੜਦਾ। ਮੈਂ ਤਾਂ ਕਿਹਾ ਸੀ ਮਸ਼ੀਨ ਦੇ ਵਿੱਚ ਗੇੜਾ ਦਵਾਉਣਾ ਵਾ ਅਤੇ ਦਵਾ ਦਾਂਗੇ ਇਹਦੇ 'ਚ ਕੀ ਆ। ਕਰਦੇ ਬਸ ਹੁਣ ਰਾਜੂ ਮਲਕਪੁਰੀ। ਸੋ ਗਾਈਜ਼ ਆਪਾਂ ਪਹੁੰਚ ਚੁੱਕੇ ਸੀ ਪਿੰਡ। ਸੋ ਇੱਧਰ ਵਾਈਫ ਹੋਣੀ ਕਾਰਟੂਨ ਦੇਖ ਰਿਹਾ ਪੀਸੀ 'ਤੇ, ਮੇਰੇ ਐਡੀਟਿੰਗ ਵਾਲੀ ਪੀਸੀ 'ਤੇ, ਆਹ ਤੁਸੀਂ ਦੇਖ ਸਕਦੇ ਹੋ। ਉੱਧਰ ਬਾਈ ਹੋਣੀ ਮਾਹੌਲ ਬਣਾਈ ਬੈਠੇ ਆ, ਅੱਜ ਚਿਕਨ ਚੁਕਨ ਬਣਾ ਰਹੇ ਸੀ ਬਾਈ ਹੋਣੀ, ਪੂਰਾ ਦੇਸੀ ਤਰੀਕੇ ਨਾਲ, ਪੂਰੇ ਦੇਸੀ ਤਰੀਕੇ ਨਾਲ ਬਾਈ ਹੋਣੀ ਬਣਾ ਰਿਹਾ। ਤੁਹਾਨੂੰ ਸਾਰਾ ਅਸੀਂ ਵਿਊ ਦਿਖਾਉਂਦੇ ਹਾਂ। ਸੋ ਗਾਈਜ਼ ਇੱਧਰ ਦੇਸੀ ਤਰੀਕੇ ਨਾਲ ਬਣਾ ਰਹੇ ਹਾਂ। ਸੋ ਗਾਈਜ਼ ਇੱਧਰ ਅਸੀਂ ਬੈਠੇ ਹਾਂ ਚਨੀਲੂ ਦੇ ਨਵੇਂ ਕੋਠੇ ਦੇ ਵਿੱਚ।
ਸੋ ਗਾਈਜ਼ ਪੂਰੇ ਦੇਸੀ ਤਰੀਕੇ ਦੇ ਨਾਲ ਮਾਲ ਤਿਆਰ ਕਰ ਰਹੇ ਹਾਂ ਸੋ ਤੁਸੀਂ ਦੇਖ ਸਕਦੇ ਹੋ ਚਾਚਾ ਨੀਲੂ ਜੀ ਦੇ ਨਵੇਂ ਕਮਰੇ ਦੇ ਵਿੱਚ ਬੈਠੇ ਸੀਗੇ ਸੋ ਗਾਈਜ਼ ਆਹ ਤੁਸੀਂ ਦੇਖ ਸਕਦੇ ਹੋ ਮਾਲ ਤਿਆਰ ਸੋ ਗਾਈਜ਼ ਬਾਈ ਜੀ ਉਹਨਾਂ ਨੇ ਬਣਾਇਆ ਸੀਗਾ ਮੀਟ ਪੂਰੇ ਦੇਸੀ ਤਰੀਕੇ ਨਾਲ ਸੋ ਟੇਸਟ ਕਰਕੇ ਦੱਸਦੇ ਹਾਂ ਸੋ ਗਾਈਜ਼ ਟੇਸਟ ਬਹੁਤ ਹੀ ਜ਼ਿਆਦਾ ਘੈਂਟ ਆ ਪੂਰੇ ਦੇਸੀ ਤਰੀਕੇ ਨਾਲ ਬਣਾਇਆ ਗਾਈਜ਼ ਬਹੁਤ ਹੀ ਜ਼ਿਆਦਾ ਤਿੱਖਾਪਣ ਬਹੁਤ ਹੀ ਜ਼ਿਆਦਾ ਘੈਂਟ ਗਾਈਜ਼ ਬਾ ਕਰਦਾ ਸੋ ਇੱਧਰ ਮਾਤਾ ਵੀ ਆ ਚੁੱਕੀ ਆ ਆ ਜਾਓ ਮਾਤਾ ਸੋ ਇੱਧਰ ਵਾਈਫ ਆਪਣੇ ਐਡੀਟਿੰਗ ਵਾਲੇ ਪੀਸੀ ਤੇ ਫਿਲਮ ਵੇਖ ਰਹੀ ਆ ਇਹ ਉਹੀ ਫਿਲਮ ਆ ਉਡੀਕਾ ਦੇ ਰਿਹਾ ਹੈ ਇੱਧਰ ਸਾਡਾ ਫੌਜੀ ਸੋ ਗਾਈਜ਼ ਹੁਣ ਆਪਾਂ ਕਰਨ ਲੱਗੇ ਹਾਂ ਡਿਨਰ ਸੋ ਦਿਖਾਉਂਦੇ ਹਾਂ ਆਪਣਾ ਦਾਲ ਕਾਹਦੀ ਆ ਸੋ ਪਿਆਜ਼ ਕੱਟ ਲਿਆ ਯਾਰ ਸੋ ਵੀਰੋ ਇੱਧਰ ਆ ਮੂੰਗੀ ਦੀ ਦਾਲ ਸੋ ਇੱਧਰ ਰੋਟੀਆਂ ਪਈਆਂ ਵਾ ਸੋ ਇੱਧਰ ਮਾਤਾ ਮਨੂ ਨਾਲ ਲਾਡ ਕਰ ਰਹੀ ਆ ਸੋ ਗਾਈਜ਼ ਹੁਣ ਕਰਨ ਲੱਗੇ ਸੀ ਡਿਨਰ ਸੋ ਆਪਣੇ ਇਹਦੇ ਵਿੱਚ ਦਾਲ ਚਾਵਲ ਅਤੇ ਦਾਲ ਚਾਵਲ ਅਤੇ ਸਿੰਪਲ ਰੋਟੀ ਆ ਗਾਈਜ਼ ਸੋ ਹੁਣ ਕਰਨ ਲੱਗਾ ਡਿਨਰ ਇੱਧਰ ਵਾਈਫ ਲੈ ਆਈ ਆ ਪਾਣੀ ਸੋ ਇੱਧਰ ਮਾਤਾ ਬੈਠੀ ਆ ਮਨੂ ਦੇ ਨਾਲ ਦਾਦੀ ਪੁੱਤੀ ਲਾਡ ਕਰ ਰਹੇ ਆ ਸੋ ਗਾਈਜ਼ ਦਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ ਪਰ ਮੈਨੂੰ ਬਚਿੱਤਰ ਢਾਬੇ ਵਾਲਿਆਂ ਦਾ ਨੇ ਇੱਕ ਚਸਕਾ ਪਾ ਰੱਖਿਆ ਵਾ ਕਿ ਦਾਲ ਦੇ ਵਿੱਚ ਜਿੰਨਾ ਦੇਰ ਮੂੰਗੀ ਦੀ ਦਾਲ ਦੇ ਵਿੱਚ ਤੜਕਾ ਨਹੀਂ ਪੈਂਦਾ ਉਨਾ ਟਾਈਮ ਮੈਨੂੰ ਟੇਸਟ ਨਹੀਂ ਲੱਗਦੀ ਸੋ ਮੈਂ ਬਣਾਉਣ ਚੱਲਿਆ ਵਾਂ ਤੜਕਾ ਸੋ ਮਿਲਦੇ ਹਾਂ ਸੋ ਗਾਈਜ਼ ਆਪਾਂ ਤੜਕਾ ਲਿਆ ਵਾ ਬਣਾ ਹੁਣ ਦਾਲ ਦੇ ਵਿੱਚ ਪਾਉਣ ਲੱਗੇ ਹਾਂ ਸੋ ਤੜਕਾ ਲਿਆ ਵਾ ਪਾ ਆਹ ਤੁਸੀਂ ਦੇਖ ਸਕਦੇ ਹੋ ਗਾਈਜ਼ ਸੋ ਹਾਂਜੀ ਗਾਈਜ਼ ਰੋਟੀ ਰੋਟੀ ਆਪਾਂ ਖਾ ਲਈ ਆ ਰਾਤ ਦੀ ਸੋ ਇਹ ਸੀ ਆਪਣਾ ਅੱਜ ਦਾ ਸਾਰੇ ਦਿਨ ਦਾ ਵਲੋਗ ਸੋ ਵਲੋਗ ਨੂੰ ਕਰ ਦਿਓ ਲਾਈਕ ਸ਼ੇਅਰ ਕਮੈਂਟ ਸੋ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ ਟੇਕ ਕੇਅਰ ਲਵ ਯੂ